ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਤੁਹਾਨੂੰ ਸ਼ਾਰਟ ਅਤੇ ਲੌਂਗ ਸਟਿਚ ਬਣਾਉਣੀ ਸਿਖਾਵਾਂਗੇ। ਆਪਾਂ ਨੇ ਮੈਪਲ ਲੀਫ ਡਰੋ ਕਰ ਲਿਆ ਅਤੇ ਹੁਣ ਆਪਾਂ ਬਣਾਉਣੇ ਆ ਲੌਂਗ ਸ਼ਾਰਟ ਸਟਿਚ। ਇਹ ਟਾਂਕਾ ਜ਼ਿਆਦਾਤਰ ਫਲਾਵਰ ਅਤੇ ਲੀਫ ਬਣਾਉਣ ਵਾਸਤੇ ਕੰਮ ਆਉਂਦਾ। ਇਹਦੇ ਵਾਸਤੇ ਆਪਾਂ ਨੇ ਇੱਕ ਵੱਡਾ ਟਾਂਕਾ ਲੈ ਲੈਣਾ ਹੈ, ਫਿਰ ਉਸ ਤੋਂ ਵੱਡਾ ਲੈ ਲੈਣਾ ਟਾਂਕਾ, ਫਿਰ ਉਸ ਤੋਂ ਵੱਡਾ ਟਾਂਕਾ ਲੈ ਲੈਣਾ, ਫਿਰ ਆਪਾਂ ਨੇ ਸ਼ਾਰਟ ਟਾਂਕਾ ਲੈ ਲੈਣਾ। ਇੱਦਾਂ ਕਰਦੇ ਕਰਦੇ ਆਪਾਂ ਨੇ ਰਿਪੀਟ ਕਰਦੇ ਰਹਿਣਾ। ਇੱਕ ਦੋ ਟਾਂਕੇ ਵੱਡੇ ਲੈ ਲੈਣੇ ਆ, ਕੋਈ ਵੀ ਸਮਾਨ ਅੰਤਰ ਟਾਂਕਾ ਨਹੀਂ ਲੈਣਾ। ਕੋਈ ਟਾਂਕਾ ਵੱਡਾ ਲੈ ਲੈਣਾ, ਕੋਈ ਟਾਂਕਾ ਛੋਟਾ ਲੈ ਲੈਣਾ। ਇਹ ਟਾਂਕੇ ਦਾ ਡਿਜ਼ਾਇਨ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਇਹਦੇ ਆਪਾਂ ਸੂਟ, ਸਾੜੀਆਂ ਬਹੁਤ ਸੋਹਣੇ ਲੱਗਦੇ ਆ ਬਣਾਏ ਹੋਏ ਇਸ ਟਾਂਕੇ ਨਾਲ। ਡਿਜ਼ਾਇਨ ਕੋਈ ਵੀ ਬਣਾ ਕੇ ਆਪਾਂ ਅਤੇ ਇਸ ਟਾਂਕੇ ਨਾਲ ਤਿਆਰ ਕਰ ਸਕਦੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਲਾਸਟ ਦੇ ਵਿੱਚ ਆਪਾਂ ਨੇ ਕਾਊਚਿੰਗ ਸਟਿਚ ਬਣਾਈ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।